ਭਾਜੀ ਆਪਾਂ 5 ਸਾਲ 5.5 ਸਾਲ ਹੋ ਗਏ ਇਕੱਠੇ, ਠੀਕ ਹੈ। ਇਦਾਂ ਹੀ ਆਲਮੋਸਟ ਹੋ ਗਿਆ। ਖਾਣਾ ਖਾਦਾ ਹਰ ਵੀਕਐਂਡ, ਪਾਰਟੀ ਕੀਤੀ, ਇੰਜੋਏ ਕੀਤਾ, ਹਰ ਨੈਸ਼ਨੈਲਿਟੀ ਨਾਲ ਮਿਲੇ, ਬਿਲਕੁਲ ਸ਼ੁਗਰ ਮੇਲਾ ਕੀਤਾ। 100%। ਲੇਕਿਨ ਭਾਜੀ ਕੋਈ ਐਸਾ ਬੰਦਾ, ਕੋਈ ਐਸੀ ਨੈਸ਼ਨੈਲਿਟੀ ਤੁਹਾਨੂੰ ਮਿਲੀ ਜਿਹਦੇ 'ਚ ਤੁਹਾਨੂੰ ਪਾਕਿਸਤਾਨੀ ਮੁਹੱਬਤ ਦਿਖੀ ਹੋਏ? ਕੋਈ ਇੱਕ ਗੱਲ ਭਾਜੀ ਜਾਦੀ ਨੈਸ਼ਨੈਲਿਟੀ ਦੀ ਗੱਲ ਵੀ ਬਾਅਦ 'ਚ ਛੱਡੋ, ਜਾਦੀ ਆਪਾਂ ਤੁਹਾਨੂੰ ਮਿਲੇ ਆ, ਹਾਂਜੀ, ਉਸ ਤੋਂ ਬਾਅਦ ਆਪਾਂ ਦੂਜੀ ਨੈਸ਼ਨੈਲਿਟੀ ਵੱਲ ਗਏ ਹੀ ਨਹੀਂ। ਉਸ ਤੋਂ ਬਾਅਦ ਆਪਾਂ ਕਿਸੇ ਹੋਰ ਨੂੰ ਮਿਲੇ ਹੀ ਨਹੀਂ। ਉਹ ਕਹਿੰਦੇ ਕਿ ਯਾਰ ਥੋੜੇ ਬਹੁਤ ਨੇ ਵਧੀਆ ਹੋਣੇ ਚਾਹੀਦੇ ਨੇ, ਇਸ ਕਰਕੇ ਜਦੋਂ ਆਪਾਂ ਨੂੰ ਥੋੜਿਆਂ 'ਚ ਵਧੀਆ ਚੀਜ਼ ਮਿਲ ਗਈ ਤੇ ਫਿਰ ਆਪਾਂ ਬਹੁਤਿਆਂ ਲਈ ਭੱਜੇ ਕੋਈ ਨਹੀਂ। ਭਾਜੀ ਯਾਰ ਸ਼ਾਇਰੀ ਕਰ ਛੱਡੀ ਤੁਸੀਂ। ਮੈਂ ਇਹ ਗੱਲ ਕਰਦਾ, ਤੁਹਾਨੂੰ ਕੀ ਲੋੜ ਹੈ ਪਿੱਛੇ। ਹੁਣ ਮੇਰੇ ਕੋਲ ਬਹੁਤ, ਮੇਰੀ ਕਮਿਊਨਿਟੀ ਬਹੁਤ ਵੱਡੀ ਹੈ, ਠੀਕ ਹੈ। ਅਗਰ ਮੈਂ ਆਪਣੇ ਕੰਮ ਦੀ ਗੱਲ ਕਰਾਂ, ਇਦਾਂ ਹੀ ਪਰ ਮੇਰਾ ਬਹਿਣਾ ਉੱਠਣਾ ਉਹਨਾਂ ਨਾਲ ਹੀ ਹੈ ਜਿਨ੍ਹਾਂ ਨਾਲ ਖਾਸ ਮੁਹੱਬਤ ਹੋਵੇ। ਸਾਰਿਆਂ ਨਾਲ ਪਿਆਰ ਹੈ, ਮੁਹੱਬਤ ਹੈ, ਇੱਜ਼ਤ ਹੈ, ਮਾਣ ਹੈ, ਸਤਿਕਾਰ ਹੈ, ਪਰ ਬੈਠੀ ਦਾ ਉੱਥੇ ਜਿਹਦੇ ਦਿਲ ਮਿਲਦਾ ਹੋਵੇ, ਅਦਰਵਾਈਜ਼ ਫਿਰ ਘਰ ਹੀ ਚੰਗੇ ਆ। ਭਾਜੀ ਤੁਹਾਡੀ ਗੱਲ ਬਜਾਏ ਮੈਂ ਤੁਹਾਨੂੰ ਇੰਨੀ ਗੱਲ ਕਹਾਂਗਾ ਕਿ ਜਿੱਦਾਂ ਹੋ ਨਾ ਉੱਦਾਂ ਹੀ ਰਹਿਣਾ, ਕਦੀ ਚੇਂਜ ਹੀ ਨਾ ਹੋਣਾ। ਜੀ ਉੱਦਾਂ ਹੀ ਕਿ ਜ਼ਿੰਦਗੀ ਇੱਦਾਂ ਦੀ ਹੈ ਕਿ ਇਨਸਾਨ ਨੂੰ ਚੇਂਜ ਕਰ ਦਿੰਦੀ ਹੈ। ਬਿਲਕੁਲ, ਉਹ ਤਾਂ ਚੇਂਜ ਹੋਵਾਂਗੇ ਅਗਰ ਕੁਦਰਤ, ਨੇਚਰ, ਕੁਦਰਤ ਦੀ ਸ਼ਕਤੀ ਅਗਰ ਤੁਹਾਨੂੰ ਚੇਂਜ ਕਰੇਗੀ ਤਾਂ ਤੁਹਾਨੂੰ ਚੇਂਜ ਹੋਣਾ ਪੈਣਾ, ਔਰ ਹੋਵਾਂਗੇ ਵੀ। ਪਰ ਕਿਹੜੀ ਚੀਜ਼ ਚੇਂਜ ਨਹੀਂ ਕਰਾਂਗੇ? ਆਪਣੀ ਜ਼ੁਬਾਨ ਚੇਂਜ ਨਹੀਂ ਕਰਾਂਗੇ। ਜੇ ਇੱਜ਼ਤ, ਮਾਣ, ਸਤਿਕਾਰ ਦਿੰਦੇ ਆ ਰਹੇ ਹਾਂ, ਦਿੰਦੇ ਰਵਾਂਗੇ, ਰਿਸਪੈਕਟ ਦਿੰਦੇ ਰਵਾਂਗੇ। ਤੋ ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਇੰਡੀਅਨ ਭਾਜੀ ਨਾਲ ਗੱਲ ਕੀਤੀ ਤੇ ਇੰਡੀਅਨ ਭਾਜੀ ਨੇ ਪਾਕਿਸਤਾਨ, ਪੂਰੇ ਪਾਕਿਸਤਾਨ ਨੂੰ ਕਿੰਨਾ ਪਿਆਰ, ਮੁਹੱਬਤ, ਸਤਿਕਾਰ ਬਖਸ਼ਿਆ। ਮੈਂ ਤੁਹਾਨੂੰ ਇੰਦਾਂ ਹੀ ਕਹਾਂਗਾ ਕਿ ਇੰਡੀਆ, ਪਾਕਿਸਤਾਨ ਆਊਟਸਾਈਡ ਆਰ ਕੰਟਰੀ ਵੀ ਆਰ ਸੇਮ। ਤੇ ਜਿੱਥੇ ਕੋਈ ਇੰਡੀਆ ਪਾਕਿਸਤਾਨੀ ਦਿਖੇ ਤੇ ਆਪਾਂ ਇੱਕਾਂ ਤੇ ਇੱਕੋ ਹੀ ਰਹਾਂਗੇ। ਪਿਆਰ ਮੁਹੱਬਤ ਵੰਡੋ, ਕਿਉਂਕਿ ਦੁਨੀਆ 'ਚ ਕ੍ਰਾਈਮ ਅੱਗੇ ਬਹੁਤ ਹੋ ਰਹੇ ਨੇ, ਬਟ ਆਪਾਂ ਕ੍ਰਾਈਮ ਨਹੀਂ ਕਰਨਾ, ਨਾ ਆਪਾਂ ਕ੍ਰਾਈਮ ਦਾ ਹਿੱਸਾ ਬਣਨਾ। ਮੈਂ ਇੱਕ ਚੀਜ਼ ਹੋਰ ਐਡ ਕਰਨੀ ਚਾਹਾਂਗਾ ਕਿ ਬੜਾ ਸੀਰੀਅਸ ਹੋ ਕੇ ਮੈਂ ਇਹ ਗੱਲ ਤੁਹਾਨੂੰ ਕਰ ਰਿਹਾ ਕਿ 100% ਸੋਸ਼ਲ ਮੀਡੀਆ ਤੇ ਡਿਪੈਂਡ ਨਾ ਰਹੋ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਤੁਹਾਨੂੰ ਦਿਖਾਉਂਦਾ, ਜਿਹੜੀਆਂ ਖਬਰਾਂ ਤੁਹਾਨੂੰ ਦਿਖਾਉਂਦੀਆਂ ਨੇ, ਜਾਂ ਜਿਹੜੀਆਂ ਰੀਲਾਂ ਹੋ ਗਈਆਂ, ਦਾ ਜਿਹੜਾ ਟ੍ਰੈਂਡ ਬਣਿਆ ਹੋਇਆ, ਇਹ ਸਭ ਬੇਵਕੂਫੀਆਂ ਨੇ, ਟਾਈਮ ਪਾਸ ਨੇ ਲੋਕਾਂ ਦਾ। ਤੇ ਇਸ ਕਰਕੇ ਬਲੀਵ ਉਹ ਕਰੋ, ਸਮਝਦਾਰੀ ਆਪਣੀ ਦੇਖੋ ਵੀ ਕਿਹੜੀ ਚੀਜ਼ ਸਮਝਦਾਰੀ ਹੈ, ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਸਹੀ ਨਹੀਂ ਹੈ, ਉਹਦੇ ਤੇ ਯਕੀਨ ਕਰੋ। ਇਹ ਛੋਛੇਪਨਾ 'ਚ ਜਾਣ ਦਾ ਕੋਈ ਫਾਇਦਾ ਨਹੀਂ। ਬਾਕੀ ਆਪਣੇ ਨਜ਼ਾਰੇ ਲਓ, ਐਸ਼ ਕਰੋ, ਜ਼ਿੰਦਗੀ ਖੂਬਸੂਰਤ ਹੈ, ਆਪਣੇ ਆਪ ਦੇ ਮਜ਼ੇ ਲਓ, 1-2 ਯਾਰ ਮਿੱਤਰ ਰੱਖੋ, ਨਜ਼ਾਰੇ ਲਓ, ਹੋਰ ਕੀ ਇਹ ਕੀ ਸ਼ਿਕਤਰ ਹੈ। ਜਿੱਦਾਂ ਤੁਹਾਨੂੰ ਬਾਜੀ ਨੇ ਕਹਿ ਦਿੱਤਾ ਹੈ ਕਿ 2-3 ਯਾਰ ਰੱਖੋ, ਲੇਕਿਨ ਚੰਗੇ ਤੇ ਸੁਥਰੇ ਰੱਖੋ। ਤੇ ਸੁਥਰਿਆਂ 'ਚ ਆਪਾਂ ਇੰਡੀਅਨ ਪਾਕਿਸਤਾਨੀ ਆਉਂਦੇ ਹਾਂ, ਬਾਕੀ ਕੋਈ ਨੈਸ਼ਨੈਲਿਟੀ ਨਹੀਂ ਆਉਂਦੀ ਅਕਾਰਡਿੰਗ ਟੂ ਮਾਈ ਐਕਸਪੀਰੀਅੰਸ। ਕਿਸੇ ਦਾ ਕੋਈ ਹੋਰ ਐਕਸਪੀਰੀਅੰਸ ਹੋਏ ਤਾਂ ਕਹਿ ਸਕਦਾ, ਬਟ ਮੈਂ ਤੁਹਾਨੂੰ ਇੰਨਾ ਕਹਿ ਰਿਹਾ ਕਿ ਆਊਟਸਾਈਡ ਪਾਕਿਸਤਾਨ, ਇੰਡੀਆ, ਅਗਰ ਤੁਸੀਂ ਆਪਸ ਵਿੱਚ ਨਹੀਂ ਬਣਾ ਕੇ ਰੱਖ ਸਕਦੇ, ਤੁਹਾਨੂੰ ਉਸ ਆਪਣੇ ਮੁਲਕ 'ਚ ਨਿਕਲਣ ਦਾ ਹੱਕ ਨਹੀਂ ਹੈ। ਸਿੱਧੀ ਗੱਲ ਦੱਸਾਂ, ਕਿਉਂਕਿ ਬਿਫੋਰ 1947 ਆਪਾਂ ਇੱਕ ਸੀ, ਹਲੇ ਵੀ ਇੱਕ ਹਾਂ। ਉਹ ਸਰਕਾਰਾਂ ਗਲਤ ਨੇ। ਲਾਸਟ ਚੀਜ਼, ਉਹ ਭਾਜੀ ਸਰਕਾਰਾਂ ਗਲਤ ਨੇ। ਉਹ ਲਾਸਟ ਚੀਜ਼, ਅਗਰ ਤੁਸੀਂ ਕਾਮਯਾਬ ਹੋਣਾ ਨਾ, ਇਹ ਗੱਲ ਨੂੰ ਲਿਖ ਲਿਆ ਜੇ ਕੋਈ ਕਿਤਾਬ ਤੇ, ਅਗਰ ਤੁਸੀਂ ਕਾਮਯਾਬ ਹੋਣਾ ਤਾਂ ਦੂਜੇ ਨੂੰ ਵੀ ਕਾਮਯਾਬ ਹੁੰਦੇ ਦੇਖਣਾ ਸ਼ੁਰੂ ਕਰੋ, ਠੀਕ ਹੈ, ਤੇ ਤੁਸੀਂ ਕਾਮਯਾਬ ਹੋ ਜਾਓਗੇ। ਇਹ ਜ਼ੁਬਾਨ ਹੈ। ਤੇ ਭਾਜੀ ਕਲੋਜ਼ਿੰਗ ਸਟੇਟਮੈਂਟ ਕੀ ਹੋਣੀ ਚਾਹੀਦੀ? ਇਹਦੀ ਕੋਈ ਕਲੋਜ਼ ਕਰ ਦਿਓ ਕੀ ਚੀਜ਼? ਕਿ ਇਸ ਵਲੌਗ ਦੀ ਕਲੋਜ਼ਿੰਗ ਸਟੇਟਮੈਂਟ ਪਾ ਦਿਓ ਕਿ ਯਾਰ ਅਗਰ ਤੁਹਾਨੂੰ ਪਾਕਿਸਤਾਨੀ ਜਾਂ ਇੰਡੀਅਨ ਕੋਈ ਦਿਖੇ ਕਿਧਰੇ ਤਾਂ ਉਹਦੇ ਨਾਲ ਹਮੇਸ਼ਾ ਪਿਆਰ ਮੁਹੱਬਤ ਨਾਲ ਪੇਸ਼ ਆਉਣਾ ਚਾਹੀਦਾ। ਈਵਨ ਨੋ ਇੰਡੀਅਨ, ਪਾਕਿਸਤਾਨੀ, ਕੋਈ ਵੀ ਬੰਦਾ ਮਿਲੇ, ਖੁਸ਼ ਰਹੋ, ਆਪਣੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਤੇ ਹਮੇਸ਼ਾ ਭਲਾ ਮੰਗੋ, ਦੂਜੇ ਦਾ ਕਾਮਯਾਬੀ ਮੰਗੋ। ਇਹ ਨਹੀਂ ਵੀ ਆਵੇਂ ਅਰਦਾਸ ਕਰਦੀ ਅੰਦਰੋਂ ਭੈਣ ਤੁਸੀਂ ਨਫ਼ਰਤ ਕਰਦੇ ਹੋ ਲੋਕਾਂ ਨਾਲ। ਦਿਲੋਂ ਮੁਹੱਬਤ ਪਿਆਰ ਕਰੋ, ਕਿਉਂਕਿ ਜਿਹੜੀ ਬਰਕਤ ਆ ਨਾ, ਜਿਹੜੀ ਬਰਕਤ ਨਾਮ ਦੀ ਚੀਜ਼ ਹੈ, ਇਹ ਉਹਦੇ ਦਰਵਾਜ਼ੇ ਤੇ ਆਉਂਦੀ ਹੈ ਜਿਹੜਾ ਵਾਕਿਆ ਦੂਜੇ ਦੀ ਕਦਰ ਕਰਦਾ, ਦੂਜੇ ਦੀ ਕਦਰ ਕਰਦਾ ਇਨ ਦਾ ਸੈਂਸ ਵੀ ਅਗਲੇ ਦੀ ਵੀ ਕਾਮਯਾਬੀ ਮੰਗਦਾ। ਜਿੱਦਾਂ ਕਿ ਭਾਜੀ ਨੇ ਕਿਹਾ, ਤੇ ਬਟ ਮੈਂ ਕੁਝ ਲਫ਼ਜ਼ਾਂ 'ਚ ਇਹਨੂੰ ਪਰੋਲਣਾ ਚਾਹਾਂਗਾ ਕਿ ਭਾਜੀ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਮੈਂ ਉਸ ਰੱਬ ਦੀ ਬਾਰਗਾਹ 'ਚ ਮਸਜਿਦ ਜਾਂਦਾ, ਤੇ ਇੱਥੇ ਆਪਾਂ ਮਸਜਿਦ ਤੇ ਗੁਰਦੁਆਰਾ ਸਾਹਿਬ ਇੱਕ ਹੋ ਗਏ ਹਾਂ। ਤੇ ਹੁਣ ਇਸ ਤੋਂ ਵੱਡਾ ਤੁਹਾਨੂੰ ਪ੍ਰੂਫ ਕੀ ਚਾਹੀਦਾ ਹੈ? ਅਸੀਂ ਇੱਕ ਹਾਂ, ਇੱਕ ਰਵਾਂਗੇ ਤੇ ਇੱਕੋ ਹੀ ਮਰਾਂਗੇ। ਮੇਰੀ ਮਦਰ ਮਸਜਿਦ ਵੀ ਜਾਂਦੀ ਹੈ, ਮੇਰੀ ਮਦਰ ਮੰਦਰ ਵੀ ਜਾਂਦੀ ਹੈ, ਮੇਰੀ ਮੰਦਰ ਗੁਰਦੁਆਰਾ ਸਾਹਿਬ ਵੀ ਜਾਂਦੀ ਹੈ, ਤੇ ਮੇਰੇ ਫਾਦਰ ਸਾਹਿਬ ਚਰਚ ਵੀ ਜਾਂਦੇ ਨੇ। ਮੈਂ ਮੰਦਰ ਮਸਜਿਦ ਸਭ ਦਾ ਆਦਰ ਮਾਣ ਸਤਿਕਾਰ ਕਰਨਾ। ਰੱਬ ਇੱਕ ਹੈ,
ਲੋਕਾਂ ਦੇ ਵਿੱਚ ਵਿਸ਼ਵਾਸ ਕਰਨਾ ਮਤਲਬ ਕਿ ਵਰਤਣਾ ਸ਼ੁਰੂ ਕਰੋ, ਮਤਲਬ ਕਿ ਪੋਜ਼ਿਟਿਵ ਕਰੋ। ਇਹ ਨਹੀਂ ਤੁਸੀਂ ਆਪਣੀ ਚਾਰੀ ਚੀਜ਼ ਉਹਨਾਂ ਨੂੰ ਕੱਢ ਕੇ ਦੇ ਦਿਓ, ਵਿਸ਼ਵਾਸ ਕਰੋ, ਪੋਜ਼ਿਟਿਵ ਕ੍ਰੀਏਟ ਕਰੋ ਲੋਕਾਂ ਨੂੰ। ਤੇ ਬਾਕੀ ਓਕੇ ਰਿਪੋਰਟ ਹੈ, ਜੈ ਜੈਕਾਰ ਹੈ, ਤੇ ਬਸ ਭਲਾ ਮੰਗੋ ਸਭ ਦਾ। ਤੇ ਜਿੱਦਾਂ ਬਾਜੀ ਨੇ ਕਿਹਾ ਮੁੱਕਿਆ ਨਹੀਂ ਆ ਸੁਣ ਆਉ ਦਿਲ ਤੋਂ ਨਹੀਂ ਮਾੜਾ ਕੋਈ ਗੱਲ ਨਹੀਂ, ਵੀਡੀਓ ਬ੍ਰਦਰ ਵੀਡੀਓ ਚੱਲ ਰਹੀ ਹੈ, ਫੋਨ गिर गया कोई ਗੱਲ ਨਹੀਂ, ਪਰ ਮੈਸੇਜ ਖਤਮ ਨਹੀਂ ਹੋਇਆ। ਮੈਸੇਜ ਆਖਰੀ ਇਹੀ ਕਹਿਣਾ ਚਾਹਾਂਗਾ ਕਿ ਸਭ ਦਾ ਭਲਾ ਮੰਗੋ, ਉਸ ਰੱਬ ਕੋਲੋਂ ਮੰਗੋ ਜਿਹੜਾ ਦੇਣ ਵਾਲਾ ਹੈ। ਕਿਸੇ ਦੇ ਬੰਦੇ ਦੇ ਅੱਗੇ ਹੱਥ ਨਾ ਫੈਲਾਓ, ਕਿਉਂਕਿ ਬੰਦਾ ਕੁਝ ਨਹੀਂ ਦਿੰਦਾ, ਦਿੰਦਾ ਰੱਬ ਦੀ ਜ਼ਾਤ ਹੈ। ਖਿਆਲ ਰੱਖੋ, ਮਿਲਦੇ ਆ ਫਿਰ। ਅੱਛਾ, ਲਾਸਟ ਚੀਜ਼ ਮੈਂ ਕਹਿਣੀ ਚਾਹਾਂਗਾ, ਅਗਰ ਤੁਸੀਂ ਵਾਕਈ ਰੱਬ ਨੂੰ ਪਾਣਾ ਨਾ, ਰੱਬ ਦੇ ਘਰ ਜਾਣਾ ਹੈ, ਤਾਂ ਅਗਰ ਵਾਕਈ ਰੱਬ ਦੇ ਘਰ ਜਾਣਾ ਚਾਹੁੰਦੇ ਹੋ, ਸਰਕਾਰੀ ਕਿਸੇ ਵੀ ਹਸਪਤਾਲ 'ਚ ਚਲੇ ਜਾਓ, ਕਿਸੇ ਵੀ ਸਰਕਾਰੀ ਹਸਪਤਾਲ 'ਚ ਚਲੇ ਜਾਓ, ਉੱਥੇ ਮਰੀਜ਼ ਬੈਠੇ ਹੋਣਗੇ, ਕਿਸੇ ਦੀ ਲੱਤ ਟੁੱਟੀ ਹੈ, ਕਿਸੇ ਦੀ ਬਾਂਹ ਟੁੱਟੀ ਹੈ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਕਿਹੜੀ ਬਿਮਾਰੀ ਹੈ, ਉੱਥੇ ਬਹਿ ਜਾਓ ਘੰਟਾ, ਉੱਥੇ ਬਹਿ ਕੇ ਉੱਥੇ ਦੇਖੋਗੇ ਨਾ ਮੋਲ ਲੋਕਾਂ ਦੇ ਪਰਿਵਾਰਾਂ 'ਚ ਕੀ ਗੁਜ਼ਰ ਰਿਹਾ, ਉੱਥੇ ਤੁਹਾਨੂੰ ਰੱਬ ਯਾਦ ਆਏਗਾ, ਉੱਥੇ ਵਾਕਈ ਰੱਬ ਦੀ ਕਦਰ ਪਏਗੀ। ਰੱਬ ਦੇ ਘਰ ਵੀ ਰੱਬ ਇੰਨਾ ਯਾਦ ਨਹੀਂ ਹੈਗਾ ਜਿੰਨਾ ਹਸਪਤਾਲਾਂ ਵਿੱਚ ਰੱਬ ਤੁਹਾਨੂੰ ਯਾਦ ਆਏਗਾ। ਕਦਰ ਕਰੋ ਦੂਜੇ ਦੀ। ਤੇ ਚਲੋ ਅੱਜ ਦਾ ਮੈਸੇਜ ਆਪਣਾ ਤੁਹਾਡੇ ਲਈ ਹੈ ਸੀ। ਆਪਣਾ ਖਿਆਲ ਰੱਖੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ ਤੇ ਨਮਸਤੇ ਟੂ एवरीवन।